ਸਤਿ ਸ਼੍ਰੀ ਅਕਾਲ ਜੀ, ਮੈਂ ਜ਼ੋਰਾਵਰ ਸਿੰਘ ਦੀ ਫਿਊਜ਼ਨ ਵਰਲਡ ਟੂਰ ਐਂਡ ਟਰੈਵਲ ਵੱਲੋਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਲੀ ਦੇ ਰਿਗਾਰਡਿੰਗ ਸਾਰੀ ਜਾਣਕਾਰੀ ਦੇਵਾਂਗਾ। ਉੱਥੇ ਦੀ ਤੁਹਾਡਾ ਫਲਾਈਟ ਦਾ ਕਿੰਨਾ ਖਰਚਾ ਪੈਂਦਾ ਹੈ, ਤੁਹਾਡਾ ਹੋਟਲ ਦਾ ਕਿੰਨਾ ਖਰਚਾ ਪੈਂਦਾ ਹੈ, ਅਤੇ ਉੱਥੇ ਤੁਹਾਡੇ ਸਾਈਟ ਸੀਨ ਵਗੈਰਾ ਕੀ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਕਿਵੇਂ ਉੱਥੇ ਤੁਸੀਂ ਘੁੰਮ ਸਕਦੇ ਹੋ, ਅਤੇ ਕਿਹੜੇ ਹੋਟਲ ਜਿਹੜੇ ਸਿਟੀ ਦੇ ਵਿੱਚ ਹੈ ਅਤੇ ਕਿਹੜੇ ਹੋਟਲ ਹੈ ਜਿਹੜੇ ਤੁਹਾਨੂੰ ਬੀਚ ਦੇ ਕਿਨਾਰੇ ਤੁਸੀਂ ਉੱਥੇ ਵਧੀਆ ਤਰੀਕੇ ਨਾਲ ਲੈ ਕੇ ਇੰਜੋਏ ਕਰ ਸਕਦੇ ਹੋ, ਇਹ ਵੀਡੀਓ ਦੇ ਵਿੱਚ ਸਭ ਕੁਝ ਮੈਂ ਤੁਹਾਨੂੰ ਦੱਸਾਂਗਾ। ਮੈਂ ਜਦੋਂ ਪਹਿਲਾਂ ਬਾਲੀ ਗਿਆ ਸੀ ਉਸ ਟਾਈਮ ਮੈਂ ਥੋੜ੍ਹਾ ਕਿਉਂਕਿ ਮੈਨੂੰ ਉਸ ਟਾਈਮ ਵਲੋਗਿੰਗ ਵਗੈਰਾ ਦਾ ਕੋਈ ਉਹ ਨਹੀਂ ਸੀ, ਤਾਂ ਮੈਂ ਜਿਹੜੇ ਵੀਡੀਓ ਨੋਰਮਲ ਆਪਾਂ ਫੋਨ 'ਤੇ ਬਣਾਉਂਦੇ ਉਵੇਂ ਬਣਾ ਕੇ ਇਸ ਵੀਡੀਓ ਦੇ ਵਿੱਚ, ਪਰ ਤੁਹਾਨੂੰ ਸਾਰਾ ਬੋਲ ਕੇ ਮੈਂ ਬੜੀ ਵਧੀਆ ਤਰੀਕੇ ਨਾਲ ਸਮਝਾਵਾਂਗਾ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਬੜੇ ਧਿਆਨ ਨਾਲ ਦੇਖਿਓ ਅਤੇ ਤੁਹਾਨੂੰ ਬਾਲੀ ਦੇ ਬਜਟ ਬਾਰੇ ਪੂਰੀ ਜਾਣਕਾਰੀ ਮਿਲੇਗੀ। ਬਾਲੀ ਜੋ ਕਿ ਇੰਡੋਨੇਸ਼ੀਆ ਦੇ ਵਿੱਚ ਸਥਿਤ ਹੈ, ਇੱਥੇ ਜਾਣ ਲਈ ਤੁਹਾਨੂੰ ਦਿੱਲੀ ਤੋਂ ਫਲਾਈਟ ਮਿਲਦੀ ਹੈ ਜਿਹਦਾ ਕਿ ਸਟੇ ਹੁੰਦਾ ਰਾਸਤੇ 'ਚ। ਡਾਇਰੈਕਟ ਫਲਾਈਟ ਨਹੀਂ ਹੈ ਦਿੱਲੀ ਤੋਂ ਬਾਲੀ ਦੀ, ਇਹ ਕਈ ਤਰ੍ਹਾਂ ਦੀ ਫਲਾਈਟਾਂ ਜਾਂਦੀਆਂ ਉੱਧਰ ਨੂੰ, ਅਤੇ ਅਸੀਂ ਤਾਂ ਜੀ ਸਭ ਤੋਂ ਸਸਤੀ ਫਲਾਈਟ ਮੈਂ ਦੇਖੀ ਵਾਈਟ ਜੈੱਟ, ਜਿਹੜੀ ਕਿ ਪਰ ਉਹਦੇ 'ਚ ਲਗੇਜ ਤੁਸੀਂ ਅਲੱਗ ਤੋਂ ਐਡ ਕਰ ਸਕਦੇ ਹੋ। ਵੈਸੇ 7 ਕਿਲੋ ਬਹੁਤ ਹੁੰਦਾ ਹੈ, ਜਿਹਦਾ ਕਿ ਅਪ ਡਾਊਨ ਦਾ ਰੇਟ ਪਰ ਪਰਸਨ ਦੇ ਹਿਸਾਬ ਨਾਲ 35 ਤੋਂ 45 ਹਜ਼ਾਰ ਦੇ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ 'ਚੋਂ ਉੱਥੇ ਵੀਜ਼ਾ ਔਨ ਅਰਾਈਵਲ ਹੈ, ਜਦੋਂ ਤੁਸੀਂ ਬਾਲੀ ਦੇ ਏਅਰਪੋਰਟ 'ਤੇ ਪਹੁੰਚਦੇ ਹੈ ਤਾਂ ਤੁਹਾਨੂੰ$35 US ਉਹਦਾ ਵੀਜ਼ਾ ਫੀਸ ਹੈ ਉੱਥੇ ਦੀ, ਅਤੇ ਔਨ ਦੀ ਸਪੋਟ ਤੁਹਾਨੂੰ ਉੱਥੇ ਸਟੈਂਪ ਲੱਗ ਜਾਂਦੀ ਹੈ ਅਤੇ ਤੁਹਾਨੂੰ ਉੱਥੇ ਐਂਟਰੀ ਮਿਲ ਜਾਂਦੀ ਹੈ। ਉਹ ਤੋਂ ਬਾਅਦ ਤੁਸੀਂ ਬਾਲੀ 'ਚ ਆਪਣੇ ਹੋਟਲ ਤੱਕ ਜਾਓ ਅਤੇ ਉੱਥੇ ਇੱਕ ਸਭ ਤੋਂ ਬੜੀ ਵਧੀਆ ਫੈਸਿਲਿਟੀ, ਤੁਸੀਂ ਉੱਥੇ ਸਕੂਟਰੀ ਜਾਂ ਕਾਰ ਹਾਇਰ ਕਰ ਸਕਦੇ ਹੋ, ਜਿਹਦੇ ਲਈ ਤੁਸੀਂ ਇੱਥੋਂ ਇੰਟਰਨੈਸ਼ਨਲ ਲਾਇਸੈਂਸ ਬਣਾ ਕੇ ਜਾਓ। ਦੂਜੀ ਗੱਲ, ਇਹਦਾ ਰੈਂਟ ਕੋਈ ਜ਼ਿਆਦਾ ਨਹੀਂ ਹੁੰਦਾ, ਸਕੂਟਰੀ ਦਾ ਰੈਂਟ ਨੀਅਰ ਅਬਾਊਟ 400 ਰੁਪਇਆ, ਜਾਂ ਫਿਰ ਤੁਸੀਂ ਮੋਟਰਸਾਈਕਲ ਵਗੈਰਾ ਵੀ ਯੂਜ਼ ਕਰ ਸਕਦੇ ਹੋ, ਉਹਦਾ 500 ਰੁਪਇਆ ਪਰ ਡੇ ਦੇ ਹਿਸਾਬ ਨਾਲ ਰੈਂਟ ਹੁੰਦਾ ਹੈ। ਤੇਲ ਤੂਲ ਉੱਥੇ ਸਸਤਾ ਹੀ ਹੈ, ਪੈਟਰੋਲ ਵਗੈਰਾ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ। ਉਸ ਤੋਂ ਬਾਅਦ 'ਚ ਬਾਲੀ ਦੇ ਜਿਹੜੇ ਹੋਟਲ ਹੈ ਉਹ ਬਹੁਤ ਹੀ ਜ਼ਬਰਦਸਤ ਨੇ, ਬੜੇ ਘੱਟ ਰੇਟ ਦੇ ਵਿੱਚ ਤੁਹਾਨੂੰ 5 ਤੋਂ 6 ਹਜ਼ਾਰ ਦੇ ਵਿੱਚ ਉੱਥੇ ਰੂਮ ਮਿਲ ਜਾਂਦਾ ਹੈ, ਜਿਹਦੇ ਵਿੱਚ ਤੁਹਾਡਾ ਬ੍ਰੇਕਫਾਸਟ ਇੰਕਲੂਡ ਹੁੰਦਾ ਹੈ, ਅਤੇ ਸਪੇਸ ਬਹੁਤ ਵਧੀਆ ਹੁੰਦੀ ਰੂਮ ਦੀ, ਅਲੱਗ ਅਲੱਗ ਸਾਈਜ਼ ਦੇ ਰੂਮ ਹੈ, ਸਟੂਡੀਓ ਰੂਮ ਵੀ ਹੈਗੇ ਹੈ, ਜਾਂ ਤੁਸੀਂ ਚੰਗਾ ਸਵੀਟ ਰੂਮ ਲੈਣਾ ਉਹ ਵੀ ਹੈਗੇ ਹੈ ਅਵੇਲੇਬਲ, ਡਿਪੈਂਡ ਕਰਦਾ ਹੋਟਲ ਦੇ ਉੱਤੇ ਕਿਵੇਂ ਦਾ ਹੋਟਲ ਤੁਸੀਂ ਲੈ ਰਹੇ ਹਾਂ। ਉਹ ਤੋਂ ਬਾਅਦ ਉੱਥੇ ਦੀ ਜਿਹੜੀ ਨਾਈਟ ਲਾਈਫ ਹੈ ਬਾਲੀ ਦੀ ਬਹੁਤ ਹੀ ਵਧੀਆ ਹੈ, ਜਿਹਦਾ ਕਿ ਤੁਸੀਂ ਘੁੰਮ ਫਿਰ ਕੇ ਉੱਥੇ ਇੰਜੋਏ ਕਰ ਸਕਦੇ ਹੋ, ਸਟਰੀਟ ਫੂਡ ਬਾਹਰ ਖਾ ਸਕਦੇ ਹੋ ਤੁਸੀਂ, ਬੜਾ ਵਧੀਆ ਵਧੀਆ ਸ਼ੌਪਸ ਹੈ ਉੱਥੇ। ਦੂਜੀ ਗੱਲ, ਅਤੇ ਉਹਦੇ ਬੀਚ ਦੇ ਕਿਨਾਰੇ ਕਈ ਕਲੱਬ ਵੀ ਹੈਗੇ ਹੈ, ਡਿਸਕੋ ਕਲੱਬ ਜਿਹਨੂੰ ਨਾਈਟ ਕਲੱਬ ਕਹਿੰਦੇ ਹੈ, ਉਹਨਾਂ ਦੇ ਆਪਣੇ ਸਵੀਮਿੰਗ ਪੂਲ ਹੈ, ਪੂਰਾ ਤੁਸੀਂ ਬੈਠ ਕੇ ਉੱਥੇ ਫੂਡ ਦਾ ਇੰਜੋਏ ਕਰੋ, ਚਾਹੇ ਸਵੀਮਿੰਗ ਪੂਲ ਦੇ ਵਿੱਚ ਬੈਠ ਕੇ ਫੂਡ ਇੰਜੋਏ ਕਰੋ, ਆਪਣੇ ਡਰਿੰਕਸ ਇੰਜੋਏ ਕਰੋ, ਲਹਿਰਾਂ ਦੀ ਆਵਾਜ਼ ਬੜੀ ਜ਼ਬਰਦਸਤ ਆਉਂਦੀ ਹੈ। ਕਈ ਕਲੱਬ ਹੈ ਉੱਥੇ ਬੀਚ ਦੇ ਕਿਨਾਰੇ, ਜਿਨ੍ਹਾਂ ਵਿੱਚੋਂ ਅਸੀਂ ਪਹਿਲੀ ਰਾਤ ਪੋਟੈਟੋ ਕਲੱਬ ਹੈ ਉੱਥੇ ਗਏ ਸੀ, ਅਤੇ ਉਹਦਾ ਬਹੁਤ ਹੀ ਜ਼ਬਰਦਸਤ ਰਿਹਾ ਸਾਡਾ ਐਕਸਪੀਰੀਅੰਸ ਫੂਡ ਦਾ ਅਤੇ ਉੱਥੇ ਡਰਿੰਕਸ ਦਾ। ਉਹ ਤੋਂ ਬਾਅਦ ਫਿਰ ਤੁਸੀਂ ਆਪਣਾ ਹੋਟਲ ਜਾਓ, ਰੈਸਟ ਕਰੋ, ਅਤੇ ਮਾਰਨਿੰਗ ਤੁਸੀਂ ਨੈਕਸਟ ਡੇ ਬ੍ਰੇਕਫਾਸਟ ਵਗੈਰਾ ਕਰਕੇ ਤੁਸੀਂ ਫਿਰ ਆਪਣਾ, ਜੇ ਤੁਹਾਡੇ ਕੋਲ ਸਕੂਟਰੀ ਹੈ ਤਾਂ ਸਕੂਟਰੀ ਰਾਹੀਂ, ਜਾਂ ਫਿਰ ਜੇ ਤੁਸੀਂ ਟੈਕਸੀ ਕਰਨੀ ਤਾਂ ਟੈਕਸੀ ਲੈ ਕੇ ਤੁਸੀਂ ਘੁੰਮਣ ਲਈ ਨਿਕਲ ਜਾਓ। ਬਾਲੀ ਦੀਆਂ ਸੜਕਾਂ ਪੂਰੀਆਂ ਸਾਫ਼ ਸੁਥਰੀਆਂ ਅਤੇ ਉੱਥੇ ਦਾ ਮਾਹੌਲ ਜਿਹੜਾ ਬੜਾ ਹੀ ਵਧੀਆ,
ਤੁਹਾਡਾ ਰੋਡ 'ਤੇ ਹੀ ਬੜਾ ਦਿਲ ਲੱਗਦਾ ਹੈ। ਰੋਡ ਟ੍ਰਿਪ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਉੱਥੇ ਕਿਸੇ ਹੋਰ ਕੰਟਰੀ 'ਚ ਆਪਣਾ ਬਾਈਕ 'ਤੇ ਜਾਂ ਤੁਸੀਂ ਜਿਵੇਂ ਸਕੂਟਰ ਵਗੈਰਾ 'ਤੇ ਉੱਥੇ ਖੁਦ ਡਰਾਈਵ ਕਰਦੇ ਹੋ ਅਤੇ ਉਹਨੂੰ ਅੱਛੀ ਤਰ੍ਹਾਂ ਐਕਸਪਲੋਰ ਕਰਦੇ ਹੋ, ਇਹਦਾ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਅਸੀਂ ਤਾਂ ਬਹੁਤ ਜ਼ਿਆਦਾ ਉੱਥੇ ਘੁੰਮੇ, ਉਸ ਤੋਂ ਬਾਅਦ 'ਚੋਂ ਸਕੂਟਰ ਹੀ ਕਰਾ ਲਈ ਅਸੀਂ ਫੁੱਲ, ਉਹਦੇ 'ਚ ਪਾਇਆ ਪੈਟਰੋਲ। ਹਜ਼ਾਰ ਦਾ ਖਰਚਾ ਰੋਜ਼ਾ ਤੇਲ ਦਾ, ਡੇਲੀ ਦਾ ਅਸੀਂ ਕਈ ਹਜ਼ਾਰਾਂ ਦਾ ਤੇਲ ਫੂਕ ਦਿੰਦੇ ਸੀ ਬਾਲੀ ਦੀ ਕਰੰਸੀ 'ਚ, ਨੋਟ ਏ ਇੰਡੀਅਨ। ਨਹੀਂ ਤਾਂ ਇੰਡੀਅਨ 'ਚ ਤਾਂ ਇੰਨੇ ਹਜ਼ਾਰਾਂ ਦਾ ਨਹੀਂ, ਕਿਉਂਕਿ ਉੱਥੇ ਦੀ ਕਰੰਸੀ ਕਾਫੀ ਫਰਕ ਪੈ ਜਾਂਦਾ ਇੰਡੀਆ ਨਾਲੋਂ ਜਦੋਂ ਆਪਾਂ ਮਲਟੀਪਲਾਈ ਕਰਦੇ ਹਾਂ। ਕਿਉਂਕਿ ਮੇਰੇ ਕੋਲ ਉੱਥੇ ਸਕੂਟਰੀ ਸੀ ਅਤੇ ਮੈਂ ਤਾਂ 3 ਦਿਨ ਲਈ ਹੋਟਲ ਬੁੱਕ ਕੀਤਾ ਹੋਇਆ ਸੀ ਪਹਿਲਾਂ, ਲਾਸਟ ਦਿਨ ਮੈਂ ਰੱਖਿਆ ਸੀ ਸ਼ਾਂਤਮਈ ਜਗ੍ਹਾ 'ਤੇ ਰਹਿਣ ਲਈ। ਇਸ ਕਰਕੇ ਮੈਂ ਥੋੜ੍ਹੀਆਂ ਪ੍ਰੋਪਰਟੀਆਂ ਵੈਸੇ ਹੀ ਸਰਚ ਕਰਨ ਚਲੇ ਗਿਆ, ਰਾਸਤੇ ਜਾਂਦੇ ਜਾਂਦੇ ਜਿਹੜੀ ਅੱਛੀ ਲੱਗਦੀ ਸੀ ਉਹ ਦੇਖੀਆਂ। ਤਕਰੀਬਨ ਕਾਫੀ ਹੋਟਲ ਉੱਥੇ ਬੜੇ ਹੀ ਵਧੀਆ, ਬੜੇ ਸ਼ਾਨਦਾਰ, ਵਿਦ ਸਵੀਮਿੰਗ ਪੂਲ ਜੋ ਕਿ ਤੁਹਾਡੇ ਰੂਮ ਦੇ ਨਾਲ ਬਿਲਕੁਲ ਅਟੈਚ ਹੁੰਦਾ ਹੈ, ਉਵੇਂ ਦੇ ਸੀ। ਜਿਨ੍ਹਾਂ ਦਾ ਵੀ ਰੈਂਟ ਕੋਈ ਜ਼ਿਆਦਾ ਨਹੀਂ, 4,000-5,000 ਰੁਪਇਆ ਪਰ ਨਾਈਟ ਦੇ ਹਿਸਾਬ ਨਾਲ ਹੁੰਦਾ ਸੀ ਵਿਦ ਬ੍ਰੇਕਫਾਸਟ। ਅਤੇ ਹੋਰ ਬਾਲੀ ਦੇ ਵਿੱਚ ਕਰਨ ਨੂੰ ਤੁਸੀਂ ਨੂਸਾ ਪੈਨੀਦਾ ਹੈ, ਉੱਥੇ ਵੀ ਜਾ ਸਕਦੇ ਹੋ। ਮੈਂ ਤਾਂ ਆਪਣੇ ਵਿੱਚ ਇਨਕਲੂਡ ਨਹੀਂ ਕੀਤਾ ਸੀ, ਬਾਕੀ ਉੱਥੇ ਟੈਂਪਲ ਬਹੁਤ ਹੈ ਦੇਖਣ ਲਈ ਤੁਹਾਡੇ ਲਈ। ਬਾਲੀ ਦੇ ਵਿੱਚ ਕਾਫੀ ਜ਼ਿਆਦਾ ਲੋਕ ਉੱਧਰ ਨੂੰ ਜਾਂਦੇ ਹੈ, ਵਾਟਰ ਪਾਰਕ ਵੀ ਹੈਗੇ ਆ ਬਾਲੀ ਦੇ ਵਿੱਚ, ਉੱਥੇ ਵੀ ਤੁਸੀਂ ਜਾ ਸਕਦੇ ਹੋ ਜਿੱਥੇ ਤੁਸੀਂ ਕਾਫੀ ਸਾਰੀਆਂ ਐਕਟੀਵਿਟੀਜ਼ ਵਗੈਰਾ ਕਰ ਸਕਦੇ ਹੋ। ਅਤੇ ਬਾਕੀ ਲੰਚ ਕਰਨ ਲਈ ਮੈਂ ਜਾਂਦਾ ਸੀ ਜਿਹੜੇ ਬੀਚ ਦੇ ਕਿਨਾਰੇ ਫਿਰ ਹੋਟਲ, ਕਿਉਂਕਿ ਮੈਨੂੰ ਇਹੀ ਪਸੰਦ ਸੀ। ਰੈਸਟੋਰੈਂਟ ਵਗੈਰਾ ਮੈਂ ਬੀਚ ਦੇ ਬਿਲਕੁਲ ਕਿਨਾਰੇ ਬੈਠ ਕੇ ਆਰਾਮ 'ਤੇ ਉੱਥੇ ਆਪਣਾ ਲੰਚ ਅਤੇ ਡਿਨਰ ਉੱਥੇ ਇੰਜੋਏ ਕੀਤਾ। ਇਹਨਾਂ ਦਾ ਵੀ ਕੋਈ ਖਰਚਾ ਜ਼ਿਆਦਾ ਨਹੀਂ ਹੁੰਦਾ, ਬੜੇ ਹੀ ਠੀਕ ਰੀਜ਼ਨੇਬਲ ਰੇਟ ਹੈ ਹਰੇਕ ਚੀਜ਼ ਦੇ ਬਾਲੀ ਦੇ ਵਿੱਚ। ਬਾਕੀ ਉੱਥੇ ਤੁਸੀਂ ਕਈ ਇਹੋ ਜਿਹੀਆਂ ਰਿਵਰ ਹੈਗੀਆਂ ਜਿੱਥੇ ਰਾਫਟਿੰਗ ਵਗੈਰਾ ਐਡਵੈਂਚਰ ਵੀ ਹੁੰਦੇ ਹੈ, ਜਿੱਥੇ ਤੁਸੀਂ ਵਿਦ ਉਹਦੇ ਥੋੜ੍ਹਾ ਇੰਕਲੂਡ ਹੁੰਦਾ ਪੈਕੇਜ ਦੇ ਵਿੱਚ, ਤੁਹਾਨੂੰ ਲੰਚ ਵਗੈਰਾ ਉਹਦੇ 'ਚ ਪਿੱਛੇ ਮਿਲਦਾ ਹੈ ਸਾਰਾ ਕੁਛ। ਬਾਕੀ ਉੱਥੇ ਜਿਹੜਾ ਤੁਹਾਨੂੰ ਦੱਸਿਆ ਮੈਂ, ਇਹਨਾਂ ਦੇ ਪੂਰੇ ਟੂਰ ਬਣਦੇ ਹਨ, ਜਿਵੇਂ ਤੁਹਾਨੂੰ ਹੋਟਲ ਤੋਂ ਪਿੱਕ ਕਰਦੀ ਹੈ ਟੈਕਸੀ, ਫਿਰ ਤੁਹਾਨੂੰ ਕਈ ਜਗ੍ਹਾ ਬਾਲੀ 'ਚ ਵਿਜ਼ਿਟ ਕਰਾਉਂਦੇ ਹਾਂ। ਹਾਫ ਡੇ ਟੂਰ ਹੁੰਦਾ ਹੈ, ਫੁੱਲ ਡੇ ਟੂਰ ਹੁੰਦਾ ਹੈ, ਅਲੱਗ ਅਲੱਗ ਤਰ੍ਹਾਂ ਦਾ ਹਰੇਕ ਚੀਜ਼। ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾ, ਤੁਸੀਂ ਆਪਣੀ ਈਵਨ ਕਿ ਪੂਰੇ ਦਿਨ ਲਈ ਪ੍ਰਾਈਵੇਟ ਟੈਕਸੀ ਵੀ ਹਾਇਰ ਕਰ ਸਕਦੇ ਹੋ। ਜੇ ਤੁਸੀਂ 4 ਕੇ ਜਾਣੇ ਹੋ ਤਾਂ ਉਹ 2500 ਰੁਪਏ 'ਚ ਤੁਹਾਨੂੰ ਲੈਂਦੇ ਆ ਪੂਰੇ ਦਿਨ 'ਤੇ, ਜਿਹਦੇ ਨਾਲ ਕਿ ਤੁਹਾਨੂੰ ਪੂਰਾ ਘੁਮਾ ਦਿੰਦੇ ਆ ਐਨ। ਅਤੇ ਦੂਜੀ ਗੱਲ, ਉੱਥੇ ਜਿਹੜੀ ਤੁਸੀਂ ਫਾਸਟ ਬੋਟ ਵੀ ਕਰ ਸਕਦੇ ਹੋ ਉੱਥੇ ਲੈ ਸਕਦੇ ਹੋ ਰਾਊਂਡ, ਉਹ ਸਨੂਰ ਸਾਈਡ ਹੈ ਜਾਂ ਫਿਰ ਜਿਹੜਾ ਤੁਹਾਡਾ ਨੂਸਾ ਦੂਆ ਬੀਚ 'ਤੇ ਵੀ ਹੈਗੇ ਆ, ਉਹਦਾ ਵੀ ਕੋਈ ਜ਼ਿਆਦਾ ਚਾਰਜ ਨਹੀਂ ਹੁੰਦੇ, 500-600 ਰੁਪਇਆ ਪਰ ਪਰਸਨ ਦੇ ਹਿਸਾਬ ਨਾਲ ਹੁੰਦਾ ਹੈ। ਤੁਸੀਂ ਨੂਸਾ ਦੂਆ ਬੀਚ ਕਾਫੀ ਮਸ਼ਹੂਰ ਆ ਉੱਥੇ, ਉੱਥੇ ਬੈਠ ਕੇ ਕਾਫੀ ਇੰਜੋਏ ਕਰ ਸਕਦੇ ਹੋ। ਪਰ ਇਹ ਥੋੜ੍ਹੀ ਜਿਹੀ ਮੈਨੂੰ ਇੰਨੀ ਸਾਫ਼ ਨਹੀਂ ਲੱਗੀ ਕਿਉਂਕਿ ਪਬਲਿਕ ਬਹੁਤ ਆਉਂਦੀ ਸੀ ਉੱਥੇ, ਉਹਦੇ ਨਾਲੋਂ ਜ਼ਿਆਦਾ ਵਧੀਆ ਮੈਂ ਗਿਆ ਉੱਥੇ ਇੱਕ ਸਾਈਡ 'ਤੇ ਸੀ ਡ੍ਰੀਮ ਲੈਂਡ ਬੀਚ, ਜਿੱਥੇ ਕਿ ਜਾ ਕੇ ਤੁਸੀਂ ਉਹ ਇੰਜੋਏ ਕਰ ਸਕਦੇ ਹੋ। ਜੇ ਤੁਹਾਨੂੰ ਸਰਫਿੰਗ ਦਾ ਸੌਂਗ ਹੈ ਤਾਂ ਉੱਥੇ ਜਿਹੜੀਆਂ ਲਹਿਰਾਂ ਹੈ ਉਹ ਬੜੀਆਂ ਉੱਚੀਆਂ ਉੱਚੀਆਂ ਉੱਛਲ ਕੇ ਆਉਂਦੀਆਂ ਹੈ, ਮੈਂ ਬਹੁਤ ਬੰਦੇ ਦੇਖੇ ਉੱਥੇ ਸਰਫਿੰਗ ਕਰਦੇ ਹੋਏ ਸਪੈਸ਼ਲ, ਉਹਦੇ ਲਈ ਉਹ ਬਣੀ ਵੀ ਹੈ ਇਹ ਡ੍ਰੀਮ ਲੈਂਡ ਬੀਚ। ਜੇ ਤੁਸੀਂ ਇੱਕ ਵਾਰ ਬਾਲੀ ਗਏ ਤਾਂ ਇਹ ਮਿਸ ਨਹੀਂ ਕਰਨੀ, ਇਸ ਜਗ੍ਹਾ ਜ਼ਰੂਰ ਜਾ ਕੇ ਆਇਓ। ਅਤੇ ਬਾਲੀ ਦੇ ਵਿੱਚ ਉਬੁੱਧ ਕਰਕੇ ਜਗ੍ਹਾ ਹੈ, ਉੱਥੇ ਵੀ ਤੁਸੀਂ ਜਾ ਸਕਦੇ ਹੋ ਪੂਰੇ ਦਿਨ ਲਈ, ਜਿੱਥੇ ਕਿ ਵਾਟਰਫਾਲਸ, ਬਾਕੀ ਹੋਰ ਜੰਗਲ ਵਗੈਰਾ ਕਾਫੀ ਕੁਝ ਬਣਿਆ ਹੋਇਆ ਹੈ, ਉੱਥੇ ਵੀ ਤੁਹਾਡਾ ਖੂਬ ਇੰਜੋਏ ਹੁੰਦਾ ਹੈ।
ਮੇਰੇ ਕੋਲ ਟਾਈਮ ਘੱਟ ਸੀ ਪਰ ਮੈਂ ਗਿਆ ਨਹੀਂ ਉੱਤਰ, ਕਿਉਂਕਿ ਮੈਂ ਸਿਰਫ 4 ਕੁ ਦਿਨ ਲਈ ਗਿਆ ਸੀ ਬਾਲੀ ਇਸ ਕਰਕੇ। ਪਰ ਤੁਸੀਂ ਜ਼ਰੂਰ ਜਾ ਕੇ ਆਓ, ਘੱਟੋ ਘੱਟ 5-6 ਦਿਨ ਦਾ ਟੂਰ ਬਣਾਓ ਜੇ ਤੁਸੀਂ ਉੱਥੇ ਅੱਛੀ ਤਰ੍ਹਾਂ ਐਕਸਪਲੋਰ ਕਰਨਾ ਚਾਹੁੰਦੇ ਹੋ। ਜਿਹੜੀਆਂ ਪਾਣੀ ਦੀਆਂ ਐਕਟੀਵਿਟੀਜ਼ ਆ ਉੱਥੇ, ਵਾਟਰ ਐਕਟੀਵਿਟੀਜ਼, ਉਹ ਬਹੁਤ ਜ਼ਿਆਦਾ ਹੈ ਬਾਲੀ ਦੇ ਵਿੱਚ। ਤੁਹਾਨੂੰ ਹਰੇਕ ਜਗ੍ਹਾ 'ਤੇ ਮਿਲੂੰਗੀਆਂ ਜਦ ਤੁਸੀਂ ਜਾਓਗੇ, ਸਨੋਰਕਲਿੰਗ, ਫਲਾਈ ਬੋਰਡਿੰਗ, ਪੈਰਾ ਸਾਈਲਿੰਗ, ਸੀ ਵਾਕਿੰਗ, ਸਾਰਾ ਕੁਛ ਉੱਥੇ, ਬਹੁਤ ਕੁਛ ਹੈਗਾ ਹੈ ਤੁਹਾਡੇ ਉੱਥੇ ਦੇਖਣ ਨੂੰ। ਈਵਨ ਕਿ ਉਹਦੀ ਕੋਈ ਜ਼ਿਆਦਾ ਟਿਕਟ ਟੁਕਟ ਵੀ ਨਹੀਂ ਹੁੰਦੀ ਹੈ, ਠੀਕ ਰੇਟ 'ਤੇ ਉੱਥੇ ਬਹੁਤ ਅਲੱਗ ਅਲੱਗ ਤਰ੍ਹਾਂ ਦੇ ਬਣੇ ਹੋਏ ਜਿਹੜੇ ਐਕਟੀਵਿਟੀਜ਼ ਹੈ ਤੁਹਾਨੂੰ ਪ੍ਰੋਵਾਈਡ ਕਰਦੇ ਹੈ, ਅਤੇ ਉਹਨਾਂ ਨੇ ਬੜਾ ਕੰਪੀਟੀਸ਼ਨ ਚੱਲਦਾ ਹੈ। ਈਵਨ ਤੁਸੀਂ ਬਾਰਗਨਿੰਗ ਕਰਕੇ ਰੇਟ ਵੀ ਉਹਨਾਂ ਤੋਂ ਘਟਾ ਸਕਦੇ ਹੋ। ਗੇਟ ਬੰਗਲੇ ਦਾ ਟੁੱਟਾ ਰਿਮੋਟ ਲਾ ਕੇ ਮੈਂ ਤਾਂ ਘੁੰਮ ਘੁੰਮਾ ਕੇ ਰਾਤ ਨੂੰ ਫਿਰ ਨਿਕਲ ਗਿਆ ਡਿਨਰ ਕਰਨ ਲਈ। ਇੱਕ ਹੋਰ ਉੱਥੇ ਬੜਾ ਮਸ਼ਹੂਰ ਕਲੱਬ ਦਾ ਮੈਂ ਪਤਾ ਕੀਤਾ ਸੀ, ਜਿਹਦਾ ਨਾਮ ਸੀ ਕੂਡਾਤੇ। ਇਹ ਕਲੱਬ ਦਾ ਨਾਮ ਸੀ, ਇਹ ਵੀ ਬਿਲਕੁਲ ਉਹਦੇ ਬੀਚ ਦੇ ਕਿਨਾਰੇ, ਬੜਾ ਸ਼ਾਨਦਾਰ ਮਾਹੌਲ ਉੱਥੇ, ਬਹੁਤ ਹੀ ਤਰ੍ਹਾਂ ਤਰ੍ਹਾਂ ਦੀ ਦੁਨੀਆ, ਇੱਧਰ ਉੱਧਰੋਂ ਆਏ ਹੋਏ ਲੋਕ ਬੈਠੇ, ਕਈ ਸਵੀਮਿੰਗ ਪੂਲ 'ਚ ਬੈਠ ਕੇ ਆਪਣਾ ਫੂਡ ਅਤੇ ਡਰਿੰਕਸ ਇੰਜੋਏ ਕਰਦੇ ਹੋਏ। ਅਸੀਂ ਤਾਂ ਉੱਥੇ ਸਾਈਡ 'ਤੇ ਵਾਕ ਕਰਕੇ ਉਹਦੇ ਕਿਨਾਰੇ ਕਿਨਾਰੇ 'ਤੇ ਬੜਾ ਇੰਜੋਏ ਕੀਤਾ। ਇਹਨਾਂ ਦਾ ਸਪੈਸ਼ਲੀ ਜਿਹੜਾ ਫੂਡ ਅਤੇ ਡਰਿੰਕਸ, ਥੋੜ੍ਹੇ ਜਿਹੇ ਮਹਿੰਗੇ ਸੀ ਪਿਛਲੇ ਪੋਟੈਟੋ ਨਾਲੋਂ, ਬਟ ਰੀਅਲੀ ਟੇਸਟ ਵਾਜ਼ ਅਮੇਜ਼ਿੰਗ, ਬਹੁਤ ਵਧੀਆ ਟੇਸਟ ਸੀ। ਅਤੇ ਬਹੁਤ ਹੀ ਅੱਛੀ ਤਰ੍ਹਾਂ ਇਹਨਾਂ ਨੇ ਸਾਨੂੰ ਉੱਥੇ ਹਰੇਕ ਚੀਜ਼ ਇੰਜੋਏ ਕਰਾਈ, ਬਿਠਾ ਕੇ ਜਿੱਥੇ ਵੀ ਇਹਨਾਂ ਦੀ ਬੈਠਣ, ਅਲੱਗ ਅਲੱਗ ਜਗ੍ਹਾ 'ਤੇ ਇਨਡੋਰ ਬੈਠਣਾ, ਤੁਸੀਂ ਆਊਟਡੋਰ ਬੈਠਣਾ, ਜਾਂ ਤੁਸੀਂ ਬੀਚ ਦੇ ਕਿਨਾਰੇ ਬੈਠਣਾ, ਹਰੇਕ ਫੈਸਿਲਿਟੀ ਉੱਥੇ ਅਵੇਲੇਬਲ ਹੈ। ਕੂਡਾ 'ਤੇ ਇਹ ਉੱਥੇ ਨਾਈਟ ਕਲੱਬ ਹੈ ਇੱਕ।
ਮੈਂ ਬਾਲੀ 'ਚ 3 ਰਾਤਾਂ ਲਈ ਦੀ ਹੈਵਨ ਬਾਲੀ ਕਰਕੇ ਹੋਟਲ ਹੈ ਉਹਦੇ ਵਿੱਚ ਰੁਕਿਆ ਸੀ, ਜਿਨ੍ਹਾਂ ਦਾ ਕਿ ਬਹੁਤ ਹੀ ਜ਼ਬਰਦਸਤ ਉੱਥੇ ਪ੍ਰੋਪਰਟੀ ਸੀ, ਬਹੁਤ ਹੀ ਅੱਛਾ ਬ੍ਰੇਕਫਾਸਟ ਸੀ। ਉਹ ਤੋਂ ਬਾਅਦ 'ਚੋਂ ਲਾਸਟ ਲਈ ਮੈਂ ਰੱਖਿਆ ਸੀ ਆਪਣਾ ਸੈਨੌਰ ਸਾਈਡ 'ਚ ਨਾ, ਉੱਥੇ ਸੈਨੌਰ SANUR ਉੱਥੇ ਹੋਟਲ ਸਾਰੇ ਬੀਚ ਦੇ ਕਿਨਾਰੇ ਹੈ, ਬੜਾ ਸ਼ਾਂਤ ਮਾਹੌਲ ਹੈ ਉੱਧਰ, ਕਿਉਂਕਿ ਉਸ ਸਾਈਡ ਬੀਚ ਦੀਆਂ ਜਿਹੜੀਆਂ ਲਹਿਰਾਂ ਹੈ ਉਹ ਜ਼ਿਆਦਾ ਨਹੀਂ, ਸ਼ਾਂਤ ਸਮੁੰਦਰ ਹੈ ਉੱਧਰਲੀ ਸਾਈਡ, ਅਤੇ ਮੇਰਾ ਮਨ ਸੀ ਇਸ ਕਰਕੇ ਮੈਂ ਉੱਥੇ ਚਲਾ ਗਿਆ ਪ੍ਰੋਪਰਟੀ ਦੇਖਣ ਵੀ ਕਿਹਦੇ 'ਚ। ਮੈਂ ਐਕਚੁਅਲੀ ਉਹ ਤੋਂ ਪੇ ਨਹੀਂ ਕੀਤਾ ਸੀ, ਮੈਂ ਸੋਚਿਆ ਸੀ ਮੈਂ ਜਾ ਕੇ ਇੱਕ ਵਾਰ ਪਹਿਲਾਂ ਵਿਜ਼ਿਟ ਕਰੂੰਗਾ ਫਿਰ ਉਹ ਤੋਂ ਬਾਅਦ 'ਚ ਉੱਥੇ ਪੇ ਕਰੂੰਗਾ ਔਨ ਦੀ ਸਪੋਰਟ, ਚਾਹੇ ਮੈਨੂੰ ਥੋੜ੍ਹਾ ਮਹਿੰਗਾ ਵੀ ਮਿਲ ਜਾਵੇ, ਕਿਉਂਕਿ ਔਨਲਾਈਨ ਜਿਹੜੇ ਰੇਟ ਆਉਂਦੇ ਸੀ ਉਹ ਥੋੜ੍ਹੇ ਵੱਧ ਆਉਂਦੇ ਸੀ, ਬਟ ਉੱਥੇ ਜਾ ਕੇ ਜੇ ਤੁਸੀਂ ਬਾਰਗਨਿੰਗ ਵਗੈਰਾ ਕਰਦੇ ਹੈ ਤਾਂ ਤੁਹਾਡਾ ਰੇਟ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਸੀ। ਮੇਰੇ ਤੋਂ ਉਹਨਾਂ ਨੇ ਮੰਗੇ ਸੀ 12-13 ਹਜ਼ਾਰ ਰੁਪਇਆ ਪਰ ਨਾਈਟ ਦਾ, ਬਟ ਮੈਂ ਕਰ ਕਰੂ ਕੇ 10,000 ਰੁਪਏ 'ਚ ਕਰ ਲਿਆ ਸੀ ਉਹਨੂੰ ਬੁੱਕ ਉੱਥੇ। ਮੈਂ ਜਿਹੜਾ ਸੈਨੂਰ ਸਾਈਡ ਹੋਟਲ ਬੁੱਕ ਕੀਤਾ ਉਹਦਾ ਨਾਮ ਸੀ ਬਰਾਮਾ ਸੈਨੂਰ ਬੀਚ ਹੋਟਲ। ਇਹ ਇੱਕ ਬਹੁਤ ਹੀ ਜ਼ਬਰਦਸਤ ਪ੍ਰੋਪਰਟੀ ਹੈ ਉੱਥੇ ਦੀ, 5-star ਪ੍ਰੋਪਰਟੀ ਹੈ ਅਤੇ ਬੜਾ ਵਧੀਆ ਬੀਚ ਦੇ ਕਿਨਾਰੇ, ਇੰਜੋਏ ਪੂਰਾ ਉੱਥੇ। ਮੈਂ ਆਪਣਾ ਲਾਸਟ ਦਿਨ ਪੂਰਾ ਉਸ ਸ਼ਾਂਤੀ 'ਚ ਬਤੀਤ ਕੀਤਾ ਜਿਹਦਾ ਕਿ ਤੁਹਾਨੂੰ ਰੈਂਟ ਮੈਂ ਦੱਸ ਚੁੱਕਿਆ। 10,000 ਰੁਪਏ ਪਰ ਨਾਈਟ ਦੇ ਹਿਸਾਬ ਨਾਲ ਵਿਦ ਬ੍ਰੇਕਫਾਸਟ ਉਹਨਾਂ ਨੇ ਲਿੱਤਾ ਸੀ ਮੇਰੇ ਤੋਂ, ਬਟ ਮੇਰਾ ਇਹ ਐਕਸਪੀਰੀਅੰਸ ਬਹੁਤ ਹੀ ਜ਼ਬਰਦਸਤ ਰਿਹਾ। ਮੈਂ ਤੁਹਾਨੂੰ ਸੁਜੈਸਟ ਕਰੂੰਗਾ ਜੇ ਤੁਸੀਂ ਬਾਲੀ ਜਾਂਦੇ ਹੋ ਤਾਂ ਇੱਕ ਰਾਤ ਜ਼ਰੂਰ ਸੈਨੂਰ ਸਾਈਡ ਬਤੀਤ ਕਰਨੀ ਹੈ ਤੁਸੀਂ, ਜਿੱਥੇ ਕਿ ਸਾਰੇ ਹੋਟਲ ਨੀਅਰ ਅਬਾਊਟ ਬੀਚ ਦੇ ਬਿਲਕੁਲ ਕਿਨਾਰੇ 'ਤੇ ਹੈ, ਫਰੰਟ 'ਤੇ ਬੀਚ ਦੀ ਤੁਹਾਨੂੰ ਉੱਪਰ ਆਪਣੇ ਰੂਮ 'ਚੋਂ, ਅਤੇ ਉਹ ਨਜ਼ਾਰਾ ਆਪਣਾ ਹੀ ਹੁੰਦਾ ਹੈ ਬੜਾ ਜ਼ਬਰਦਸਤ। ਜੀ ਡਿਨਰ ਹੀ ਚੱਲੇ ਯਾਰ, 4 ਕੱਖ ਚੱਲ ਜੂਗਾ, ਦੇਖਾਂਗਾ ਕਿੰਨੇ ਕੁ 1,02,30,50,50,53 4,00,000 ਰੁਪਇਆ ਹੈ ਹੋ ਜੂਗਾ ਡਿਨਰ ਅੱਜ ਦਾ, 4,00,000 ਚ ਚੱਲ ਪੈਂਦੇ। ਜਦੋਂ ਤੁਸੀਂ ਹੋਟਲੇ ਬੀਚ ਦੇ ਕਿਨਾਰੇ ਲਿਆ ਹੁੰਦਾ ਹੈ ਤਾਂ ਤੁਹਾਨੂੰ ਇਹ ਵੀ ਚਿੰਤਾ ਨਹੀਂ ਹੁੰਦੀ ਵੀ ਰਾਤ ਨੂੰ ਤੁਸੀਂ ਡਰਾਈਵ ਕਰਕੇ ਆਪਣੇ ਰੂਮ 'ਚ ਪਹੁੰਚਣਾ ਹੈ, ਇਸ ਕਰਕੇ ਉੱਥੇ ਰਾਤ ਨੂੰ ਤੁਸੀਂ ਜਿੰਨੀ ਮਰਜ਼ੀ ਦੇਰ ਵਾਕ ਕਰ ਸਕਦੇ ਹੋ, ਪੂਰਾ ਸੇਫ ਹੈ ਉਹ ਏਰੀਆ ਸੈਨੂਰ ਸਾਈਡ, ਬੜਾ ਵਧੀਆ। ਹੁਣ ਮੈਂ ਤੁਹਾਨੂੰ ਇੱਕ ਵਾਰ ਸਾਰਾ ਖਰਚਾ ਟੋਟਲ ਦੱਸ ਦਿੰਦਾ ਹੈ। ਜੇ ਤੁਸੀਂ ਕਪਲ ਹੋ ਤਾਂ ਤੁਹਾਡਾ ਨੀਅਰ ਅਬਾਊਟ ਦਿੱਲੀ ਤੋਂ ਫਲਾਈਟ, ਤੁਹਾਡੀ ਅਕੋਮੋਡੇਸ਼ਨ ਅਤੇ ਉੱਥੇ ਖਾਣਾ ਪੀਣਾ 4-5 ਦਿਨ ਦਾ ਟੋਟਲ 1,50,000 ਰੁਪਏ 'ਚ 2 ਜਾਣਿਆਂ ਦਾ ਹੋ ਜਾਏਗਾ, 75-80,000 ਰੁਪਇਆ ਪਰ ਪਰਸਨ ਦਾ ਖਰਚਾ ਪੈਂਦਾ ਹੈ, ਜਿਹੜਾ ਕਿ ਤੁਹਾਡਾ ਹਰੇਕ ਚੀਜ਼ ਉੱਥੇ ਕਵਰ ਕਰ ਲੈਂਦਾ ਹੈ ਇੰਨੇ ਪੈਸਿਆਂ। ਤੁਸੀਂ 4-5 ਦਿਨ ਦੀ ਬਹੁਤ ਵਧੀਆ ਬਾਲੀ ਦਾ ਜਿਹੜਾ ਟ੍ਰਿਪ ਘੁੰਮ ਕੇ ਆ ਸਕਦੇ ਹੋ। ਉੱਥੇ ਤੁਹਾਨੂੰ 1-2 ਚੀਜ਼ਾਂ ਦਾ ਹੋਰ ਬੜਾ ਧਿਆਨ ਰੱਖਣਾ ਹੈ,
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਹੀ, ਇੱਕ ਤਾਂ ਜਦੋਂ ਤੁਸੀਂ ਉੱਥੇ ਸਕੂਟਰੀ ਹਾਇਰ ਕਰਦੇ ਹੋ ਤਾਂ ਤੁਸੀਂ ਆਪਣਾ ਇੰਟਰਨੈਸ਼ਨਲ ਡਰਾਈਵਿੰਗ ਲਾਇਸੈਂਸ ਬਣਾ ਕੇ ਲੈ ਕੇ ਜਾਓ ਇੱਥੋਂ, ਜਿਹਦਾ ਕਿ ਕੋਈ ਜ਼ਿਆਦਾ ਚਾਰਜ ਨਹੀਂ ਹੁੰਦੇ। ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ, ਬਟ ਜਿਹੜੀ ਸਟੇਟ ਤੋਂ ਤੁਹਾਡਾ ਲਾਇਸੈਂਸ ਬਣਿਆ ਹੋਇਆ ਹੈ ਤੁਸੀਂ ਉੱਥੇ ਜਾ ਕੇ ਐਪਲੀਕੇਸ਼ਨ ਦਿਓ, ਉਹਦੀ ਥੋੜ੍ਹੀ ਬਹੁਤੀ ਫੀਸ ਹੁੰਦੀ ਹੈ, ਜਿਹਦੇ ਨਾਲ ਕਿ ਤੁਹਾਡਾ 1 ਸਾਲ ਦਾ ਡਰਾਈਵਿੰਗ ਪਰਮਿਟ ਇੰਟਰਨੈਸ਼ਨਲ ਬਣ ਕੇ ਆ ਜਾਂਦਾ ਹੈ। ਅਤੇ ਈਵਨ ਕਿ ਜਦੋਂ ਤੁਸੀਂ ਉੱਥੇ ਸਕੂਟਰੀ ਜਾਂ ਕਾਰ ਹਾਇਰ ਕਰਦੇ ਹੋ ਉਹ ਵੀ ਤੁਹਾਡਾ ਇੱਕ ਵਾਰ ਚੈੱਕ ਕਰਦੇ ਹੈ, ਜਾਂ ਫਿਰ ਰਾਸਤੇ 'ਚ ਤੁਹਾਨੂੰ ਜੇ ਕਿਤੇ ਕੋਈ ਉੱਥੇ ਟ੍ਰੈਫਿਕ ਪੁਲਿਸ ਵਾਲਾ ਰੋਕ ਲਵੇ ਤਾਂ ਤੁਸੀਂ ਉਸਨੂੰ ਸ਼ੋਅ ਕਰ ਸਕਦੇ ਹੋ। ਦੂਜੀ ਗੱਲ, ਬਾਲੀ ਦੇ ਵਿੱਚ ਮੌਸਮ ਦਾ ਨਹੀਂ ਪਤਾ ਲੱਗਦਾ, 1 ਮਿੰਟ ਦੇ ਵਿੱਚ ਕਦੇ ਮੀਂਹ ਪੈਣ ਲੱਗ ਜਾਂਦਾ ਹੈ, ਕਦੇ ਹਟ ਜਾਂਦਾ ਹੈ। ਇਸ ਕਰਕੇ ਜੇ ਤਾਂ ਤੁਸੀਂ ਵੈਸੇ ਉਹ ਤਾਂ ਅੰਬਰੇਲਾ ਵਗੈਰਾ ਕੈਰੀ ਕਰਕੇ ਨਾਲ ਚੱਲੋ। ਬਾਕੀ ਜਦੋਂ ਮੈਂ ਉੱਥੇ ਸਕੂਟਰੀ ਹਾਇਰ ਕੀਤੀ ਸੀ ਤਾਂ ਉਹਦੇ ਨਾਲ ਹੀ ਮੈਨੂੰ ਉਹਨਾਂ ਨੇ ਹੈਲਮਟ ਅਤੇ ਨਾਲ ਉਹਦੇ ਵਿੱਚ ਰੇਨਕੋਟ ਅਵੇਲੇਬਲ ਸੀ, ਉਹ ਦਿੰਦੇ ਆ ਜ਼ਰੂਰ, ਕਿਉਂਕਿ ਉਹਨਾਂ ਨੂੰ ਵੀ ਪਤਾ ਇੱਥੇ ਵੈਦਰ 1 ਮਿੰਟ 'ਚ ਉੱਪਰ ਥੱਲੇ ਹੋ ਜਾਂਦਾ ਹੈ। ਅਤੇ ਤੀਸਰਾ ਮੇਨ ਪੁਆਇੰਟ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ ਹੁਣ ਪ੍ਰੋਪਰ, ਇੱਕ ਤਾਂ ਤੁਸੀਂ ਆਪਣਾ ਮੋਬਾਈਲ ਦਾ ਚਾਰਜਰ, ਪਾਵਰ ਬੈਂਕ, ਅਤੇ ਈਵਨ ਕਿ ਆਪਣਾ ਫੋਨ ਲਈ ਵੀ ਪਾਣੀ ਤੋਂ ਬਚਾਉਣ ਲਈ ਪ੍ਰੋਟੈਕਟਰ ਜਿਹੜਾ ਹੁੰਦਾ ਹੈ ਉਹ ਜ਼ਰੂਰ ਲੈ ਕੇ ਜਾਣਾ ਹੈ ਨਾਲ, ਜਿਹਦੇ 'ਚ ਫੋਨ ਪੈ ਜਾਂਦਾ ਹੈ, ਪਲਾਸਟਿਕ ਪੇਪਰ ਜਾਂਦਾ ਉਹ ਕਵਰ ਦਾ, ਉਹ ਗਲ 'ਚ ਪੈ ਜਾਂਦਾ ਆਪਣੇ। ਅਤੇ ਤੀਜਾ ਉਹ ਲਾਇਸੈਂਸ ਦੀ ਵੀ ਗੱਲ ਹੋ ਚੁੱਕੀ ਹੈ। ਬਾਕੀ ਜਿਹੜੇ ਉੱਥੇ ਸਾਈਟ ਸੀਨ ਹੈ, ਹੋਟਲ, ਐਕੋਮੋਡੇਸ਼ਨ ਅਤੇ ਹੋਰ ਜਿਹੜਾ ਥੋੜ੍ਹਾ ਘੁੰਮਣਾ, ਖਾਣਾ ਪੀਣਾ, ਰਾਤ ਦਾ ਛੋਟਾ ਮੋਟਾ ਜੋ ਵੀ ਹੈ ਤੁਹਾਡਾ ਸਾਰਾ ਖਰਚਾ ਪਾ ਕੇ 75 ਤੋਂ 80 ਹਜ਼ਾਰ ਰੁਪਇਆ ਪਰ ਪਰਸਨ ਦੇ ਹਿਸਾਬ ਨਾਲ ਤੁਸੀਂ ਬਹੁਤ ਵਧੀਆ ਬਾਲੀ ਦੇ ਵਿੱਚ ਘੁੰਮ ਸਕਦੇ ਹੋ, ਜਿਹਦੇ ਨਾਲ ਕਿ ਤੁਸੀਂ ਖੂਬ ਇੰਜੋਏ ਕਰ ਸਕਦੇ ਹੋ ਉੱਥੇ ਇੱਕ ਕੰਟਰੀ ਦੇ ਵਿੱਚ, ਜਿਹੜੀ ਕਿ ਬਹੁਤ ਹੀ ਚੀਪੈਸਟ ਕੰਟਰੀ ਹੈ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਮੈਂ ਹੁਣ ਯੂਰੋਪ ਵੀ ਜਾ ਕੇ ਆਇਆ, ਉਹਦੇ ਹਿਸਾਬ ਨਾਲ ਜੇ ਮੈਂ ਕੰਪੇਅਰ ਕਰਾਂ ਤਾਂ ਬਾਲੀ, ਥਾਈਲੈਂਡ ਅਤੇ ਬਹੁਤ ਜ਼ਬਰਦਸਤ ਕੰਟਰੀਆਂ ਇਹ। ਅਤੇ ਚਲੋ, ਥੈਂਕਸ ਫੋਰ ਵਾਚਿੰਗ ਦਿਸ ਵੀਡੀਓ। ਹੁਣ ਮੈਂ ਤੁਹਾਨੂੰ ਕੋਈ ਅਗਲੀ ਵੀਡੀਓ ਦੇ ਵਿੱਚ ਉਹਦਾ ਬਜਟ ਜਾਂ ਆਈਟਨਰੀ ਸਭ ਕੁਝ ਸਮਝਾਵਾਂਗਾ। ਧੰਨਵਾਦ ਇੱਕ ਵਾਰ ਫਿਰ ਤੋਂ ਇਹ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਥੈਂਕਸ।